बहुत बहुत शुक्रिया। कोटी सिखा कस्बे दी त्यार दर पिंड तो अपने कबीलदार के काम छड़ के आप मारे इतने पहुंचे हुए सारे सत्कार योग बुजुर्ग नौजवान वीर मामा भैन छोटे बच्चे, सब तो पहले मेरी फतेह प्रवान करियो वाहगुरु जी का खालसा वाहगुरु जी की फतेह। इस इलाके की प्रेस इलेक्ट्रॉनिक मीडिया प्रिंट मीडिया सोशल मीडिया जिन्हें भी तुम इतने पहुंचे थोड़ा चलिया हुआ कि कदम सिर मथे करके थोड़े जरिए इस विशाल कठ को पूरी दुनिया के देखा जाऊगा छापोंगे टीवी पर आऊगा। सो तो बहुत बहुत धन्यवाद वीरो। अज पंजाब जो है एक बहुत बड़ी दलदल के फस गया। अज पंजाब साढ़े अपन ने मारिया है, सानू बगानिया ने नहीं किसी ने कुछ कहा, साढ़े अपन ने मारिया है। अज पंजाब रोई जाता है, अज पंजाब उदास हो गया, अज पंजाब चिट्टे ने खा लिया, अज पंजाब बेरोजगारी ने मारता, अज पंजाब कैंसर नाल पीड़ित है, अज पंजाब महंगाई ने खा लिया, अज पंजाब गुंडागर्दी तो पीड़ित है, अज पंजाब माफी राज दे विच फस गया। केड़ी केड़ी गल करांगे, केड़ी केड़ी नब्ज ते हाथ रखांगे, हर जख्म रिश्ता पंजाब का। मजाक बना के रखता मुल्क के लीडर ने, सोने की चिड़ी हुंदा सी सब बेच के खा गए, कई पीढ़ियों का माल इकट्ठा कर लिया आपका, हूँ तो जहाँ के पुत पोते 2000 के नोट की कबूरकी बना के भी खाने लग जाए ता भी कई पीढ़ियाँ इन्हों को माल नहीं मुकना, पर फिर भी गरीबों बारे सोचते, फिर गरीबों के साथ गवा लगे। सो वीरो कट्ठे हो जाओ, इन्हों नीत माड़िया ने, सियाने कहते हैं ढिड का भुखा रच जाता, नीत का भुखा नहीं रचता, ये नीतों के भुखे है, ये नहीं रचने, इन्हों बचा पैना है। जो लोग कट्ठे हो जाए फिर बड़े बड़े तख्त हिल जाते हैं, बड़े बड़े बोर्ड बड़े बड़े पेपर हिल जाते हैं, दुनिया भर के चेंज आ रही है, लोग कट्ठे हो रहे हैं, बस करो यार हुण बस करो, साढ़े राज करने वाले जुल्म करने बंद कर दो। चाणक्य ने कहा कि जिस देश का राजा व्यापारी उस देश की जनता भिखारी, बादल व्यापारी पंजाबी भिखारी। सारे काम इन्होंने खोले, बसा इन्हों रेत इन्हों बजरी इन्हों चिट्टा इन्हों का केबल इन्हों का हस्पताल प्राइवेट पाले होटल खोल ले ढाबे दबले की रह गया हूँ। सत्त घंटा कहते डैन भी छड़ दी अकाली दल ने, अब बादल ने डैना भी पिछाद करके रख दी यार, वो कहते साडा काम नहीं है तो बहुत बड़े ने सब। सबर भी कर लो कोई यार, नाल ले जाओगे पैसे, बड़े बड़े सिकंदर खाली हथ गए सी, जितने मर्जी इकट्ठे कर लो पैसे हीरे मोती, मगर ख्याल इतना रहे कफन पे जेब नहीं होती, सब कुछ है फिरा जाना जी, सब फिरा जाना, ना लो बदबा गरीबा दिया नहीं हटते। सुखबीर बादल ने काफले की गड्डी ने एक खचरड़े फेट मारी, खचरड़े खताना जो डेगता पलट गया, रेड़ा यूरिया लगी हुई सी, हरजाना पै गया गरीब को, खच्चर जख्मी हो गई, दिहाड़ी खड़ गई, मैनू मिलया हो, मैं क्या यार बहुत माड़ा होया, तू की करता फिर हूँ अजकल, वो कहते जी मैं तो गरीब हाँ मैं की कर सदा, मैं तो बदवा ही दे सदा, हरेक सां तो बाद मैं तो बदवा निकलती है, जा ओए जे मैं तैं मैनू थलेला है एवं परमात्मा तेनों एक दिन थलेला होगा। गरीब की हा कि परमात्मा की दरगाह सीधा लिंक है, सीधी परमात्मा की दरगाह पहुँचती है। पंजाबी पूरी दुनिया कामयाब है, पंजाब फेल है। हाँ आडे पिंड मुंडे बहुत बाहर ने, साडे रजिंदर मान आ किशनपुरी वाले आ जसकीरत मान उन्होंने पत्नी है, ये भी बाहर ने, ये बाहर बड़े वधिया काम चलते हैं, बिजनेस चलते हैं, बड़े वे वे घर ने कारा ने, मेहनत करते हैं, टैक्स दिते हैं, बच्चे पढ़ते हैं, इन्हों की लोड़ सी इतने आके दो तीन तीन महीने थोड़े नाल टाइम बिताने की, थोड़े नाल हेल्प कराने की, थोड़ा दुख मनाने की, इन्हों की लोड़ सी, इन्होंने घर कहना कोई कैंसर का मरीज, इन्होंने घर कहना कोई बेरोजगारी का भूत है, कनेडा च सब सैट ने, पर सियाने कहते हैं धी भावें जिते मर्जी घर बह जाए वो दिल की तमन्ना ही रही है, मेरे पेकिया वालों ठंडिया हवावान के बुले आते रहन, सुख शांति के स्नेह आते रहन, प्रवासी पंजाबियों के पेके ने पंजाब वो तो आते हैं, सारी दुनिया की नज़र नज़र हूँ थोड़े दिए पंजाबी हो कि अच्छी की करते हो, देखो कि किसी लालच जाके जो कुछ कोई भुल करके कोई रिश्तेदार की दुआ च कि 2017 वाली क्रांतियां फेल कर लियो, 1857 का गदर फेल हो गया, 90 साल आजादी लेट हो गई, दोबारे इकट्ठे होंगे 90 साल लग गए, 1857 मुल्क आजाद हो जाता, जे 2017 वाली क्रांति किसी कारण करके फेल कर बैठे
ਪਰ 100 ਸਾਲ ਤੱਕ ਕਿਸੇ ਕੇਜਰੀਵਾਲ ਦੀ ਹਿੰਮਤ ਨਹੀਂ ਪੈਣੀ ਕਿ ਯਾਰ ਲੋਕਾਂ ਦੇ ਹੱਕ 'ਚ ਖੜੀ ਹੋ ਕਹਿਣਗੇ ਨਹੀਂ ਯਾਰ ਲੋਕ ਸਾਥ ਨਹੀਂ ਦਿੰਦੇ ਸੱਚਿਆਂ ਦਾ। ਆਖਰੀ ਮੌਕਾ ਪੰਜਾਬ ਕੋਲ, ਆਖਰੀ ਮੌਕਾ। ਇਹ ਹੁਣ ਤੁਹਾਡੇ 'ਤੇ ਡਿਪੈਂਡ ਹੈ ਕਿ ਤੁਸੀਂ ਕੀ ਕਰਦੇ ਹੋ। ਹੋਰ ਮੇਰਾ ਭਾਸ਼ਣ ਯਾਦ ਰੱਖਿਓ ਨਾ ਰੱਖਿਓ, ਇੱਕ ਗੱਲ ਜ਼ਰੂਰ ਯਾਦ ਰੱਖ ਲਿਓ, ਘਰ ਜਾ ਕੇ ਆਪਣਾ ਵੋਟਰ ਕਾਰਡ ਜ਼ਰੂਰ ਦੇਖਿਓ। ਉਹ ਵੋਟਰ ਕਾਰਡ 'ਤੇ ਫੋਟੋ ਤਾਂ ਤੁਹਾਡੀ ਹੋਈ ਲੱਗੀ ਹੋਈ ਹੈ, ਪਰ ਉਸ ਵੋਟਰ ਕਾਰਡ 'ਚੋਂ ਤੁਹਾਨੂੰ ਭਗਤ ਸਿੰਘ, ਰਾਜਗੁਰੂ ਸੰਦੇਵ, ਕਰਤਾਰ ਸਿੰਘ ਸਰਾਭਾ ਔਰ ਉਹਨਾਂ ਵਰਗੇ ਹਜ਼ਾਰਾਂ ਹੋਰ ਨੌਜਵਾਨਾਂ ਦਾ ਖੂਨ ਦੀ ਸੁਗੰਧੀ ਆਊਗੀ ਤੁਹਾਨੂੰ ਵੋਟਰ ਕਾਰਡ 'ਚੋਂ। ਗੌਰ ਨਾਲ ਦੇਖਿਓ, ਤੁਸੀਂ ਕਹੋਗੇ ਭਗਵੰਤ ਮਾਨ ਇਹ ਕਿਹੋ ਜਿਹੀ ਗੱਲ ਕਰੀ ਜਾਂਦਾ, ਵੋਟਰ ਕਾਰਡ ਦਾ ਭਗਤ ਸਿੰਘ ਹੋਰਾਂ ਦੇ ਖੂਨ ਨਾਲ ਕੀ ਸੰਬੰਧ ਹੈ? ਮੈਂ ਦੱਸ ਦਿੰਦਾ, ਸੰਬੰਧ ਹੈ ਜੀ, ਸਿੱਧਾ ਸੰਬੰਧ ਹੈ। ਅੰਗਰੇਜ਼ਾਂ ਵੇਲੇ ਵੀ ਵਿਆਹ ਸ਼ਾਦੀਆਂ ਤਾਂ ਹੁੰਦੀ ਸੀ, ਸਾਹ ਤਾਂ ਲੋਕ ਉਦੋਂ ਵੀ ਲੈਂਦੇ ਸੀ, ਕਿਤੇ ਭੰਗੜੇ ਉਦੋਂ ਵੀ ਪੈਂਦੇ ਸੀ, ਪਰ ਅੰਗਰੇਜ਼ ਵੋਟਾਂ ਨਹੀਂ ਪਾਉਣ ਦਿੰਦੇ ਸੀ, ਆਪੀ ਲੀਡਰ ਬਣ ਜਾਂਦੇ ਸੀ ਆਪਣੇ ਆਪ ਹੀ। ਭਗਤ ਸਿੰਘ ਹੋਰ ਦੀ ਇਹੀ ਲੜਾਈ ਸੀ ਕਿ ਸਾਡਾ ਮੁਲਕ ਹੈ, ਤੁਸੀਂ ਛੱਡ ਕੇ ਜਾਓ ਇਹਨੂੰ, ਸਾਡੇ ਮੁਲਕ ਨੂੰ ਅਸੀਂ ਵੋਟਾਂ ਪਵਾਇਆ ਕਰਾਂਗੇ, ਅਸੀਂ ਆਪਣੇ ਲੀਡਰ ਆਪ ਚੁਣਾਂਗੇ। ਇਹ ਲੜਾਈ ਸੀ, ਇਸੇ ਲੜਾਈ ਦੇ ਚੱਕਰ 'ਚ ਫਾਂਸੀਆਂ ਦੇ ਫੰਦੇ ਚੁੰਮਣੇ ਪੈ ਗਏ, ਫਾਂਸੀਆਂ 'ਤੇ ਚੜ ਗਏ, ਅਤੇ ਉਦੋਂ ਬਾਅਦ ਅੰਗਰੇਜ਼ ਚਲੇ ਗਏ ਅਤੇ ਸਾਨੂੰ ਵੋਟਰ ਕਾਰਡ ਮਿਲ ਗਿਆ। ਅਤੇ ਵੋਟਰ ਕਾਰਡ ਤੁਸੀਂ 500 ਰੁਪਈਆ ਲੈ ਕੇ, ਜਾਂ 5 ਬੋਤਲਾਂ ਸ਼ਰਾਬ ਦੀਆਂ ਲੈ ਕੇ, ਜਾਂ 5-7 ਕਿਲੋ ਭੁੱਖੀ ਲੈ ਕੇ, ਜਦੋਂ ਕਿਸੇ ਨੂੰ ਫੜਾ ਦਿੰਦੇ ਹੋ, ਤੁਸੀਂ ਵੋਟ ਨਹੀਂ ਵੇਚਦੇ, ਤੁਸੀਂ ਸ਼ਹੀਦ ਭਗਤ ਸਿੰਘ ਹੋਰਾਂ ਦੇ ਖੂਨ ਦਾ ਸਸਤਾ ਸੌਦਾ ਕਰਦੇ ਹੁੰਦੇ ਹੋ। ਐਂ ਨਾ ਕਰੋ ਯਾਰ, ਸ਼ਹੀਦਾਂ ਦੇ ਖੂਨ ਨੂੰ ਸਸਤਾ ਲੈ, ਭਾਵੇਂ ਸਾਨੂੰ ਵੀ ਨਾ ਪਾਓ, ਪਰ ਆਪਣੀ ਮਰਜ਼ੀ ਨਾਲ ਤਾਂ ਪਾਓ। ਮਾਮੇ ਫੁੱਫੜਾ ਦੇ ਕਹਿੰਦੀ ਪਾ, ਚੱਲ ਫੁੱਫੜਾ 2 ਦੇ ਰਹੀਆਂ, ਹੁਣ ਤੂੰ ਆ ਗਿਆ, ਚੱਲ ਲੈ। ਕਿਉਂ ਦੇ ਰਹੀ ਤੁਸੀਂ ਕਹੋਗੇ ਫੁੱਫੜੀ ਐਂ ਕਿਵੇਂ ਪੈਂਦੀ? ਪਾਰਟੀ ਦਾ ਪ੍ਰੋਗਰਾਮ ਕੀ ਹੈ ਸਾਨੂੰ ਦੱਸੋ, ਏਜੰਡਾ ਕੀ ਹੈ? ਕੋਈ ਏਜੰਡਾ ਨਹੀਂ, ਲੁੱਟ ਦਾ ਏਜੰਡਾ ਇਹਨਾਂ ਦਾ, ਹੋਰ ਕੋਈ ਏਜੰਡਾ ਨਹੀਂ। ਆ ਤੁਹਾਡਾ ਤੋਤਾ ਟਿੰਡੇ ਖਾ ਗਿਆ ਸਾਰੇ, ਪਰ ਬਾਦਲ ਨੇ ਨਾਮ ਦਿੱਤਾ, ਕਹਿੰਦਾ ਲੈ ਤੇਰੇ ਮੁੰਡੇ ਨੂੰ ਟਿੱਕਦੇ ਨੇ, ਤੋਤਾ ਟਿੰਡੇ ਖਾ ਗਿਆ, ਮੱਖਣ ਪਤਾ ਨਹੀਂ ਕਿਹਨਾਂ ਦੀ ਲੱਸੀ ਕਰੂਗਾ ਅਜੇ। ਉਹੀ ਨੇ ਜਿਹੜੇ ਸਕੈਂਡਲ 'ਚ ਫਸੇ ਹੋਏ ਸੀ, ਉਹੀ ਨੇ। ਸ਼੍ਰੋਮਣੀ ਅਕਾਲੀ ਦਲ ਦਾ ਮਤਲਬ SAD, ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਅੰਗਰੇਜ਼ੀ 'ਚ SAD ਲਿਖਦੇ ਨੇ, ਅੱਜ ਕੱਲ੍ਹ ਬਦਲ ਗਿਆ, ਸ਼੍ਰੋਮਣੀ ਅਕਾਲੀ ਦਲ ਦਾ ਮਤਲਬ SAD, ਸਨ ਐਂਡ ਡੈਡ, ਪਿਓ ਪੁੱਤ ਦੀਆਂ ਜੋੜੀਆਂ ਇਕੱਠੀਆਂ ਕਰੀ ਜਾਂਦੇ ਨੇ। ਪ੍ਰਕਾਸ਼ ਸਿੰਘ ਬਾਦਲ ਸੁਖਦੀਪ ਬਾਦਲ ਦਾ ਮੁੰਡਾ, ਪਰਮਿੰਦਰ ਢੀਂਡਸਾ ਉਹਦਾ ਬਾਪੂ, ਸੁਖਦੇਵ ਸਿੰਘ ਢੀਂਡਸਾ ਬ੍ਰਹਮਪੁਰਾ ਉਹਦਾ ਮੁੰਡਾ, ਰਤਨ ਸਿੰਘ ਜਨਾਲਾ ਉਹਦਾ ਮੁੰਡਾ, ਪਟਿਆਲੇ ਵਾਲਾ ਸਜੀਤ ਕੋਹਲੀ ਉਹਦਾ ਮੁੰਡਾ, ਮਲੂਕਾ ਉਹਦਾ ਮੁੰਡਾ, ਚੱਜੂ ਮਾਜਰਾ ਉਹਦਾ ਮੁੰਡਾ, ਭੂੰਦੜ ਉਹਦਾ ਮੁੰਡਾ, ਤੋਤਾ ਸਿੰਘ ਇਹਦਾ ਮੁੰਡਾ। ਭਾਵੇਂ ਗੋਦ ਲੈਣੇ ਪੈਣੇ, ਤੂੰ ਤੂੰ ਜੋੜੀਆਂ ਜ਼ਰੂਰ ਬਣਾਉਂਦੇ। ਪਿਓ ਪੁੱਤ ਦੀ ਪਾਰਟੀ ਹੈ ਇਹ, ਸਨ ਐਂਡ ਡੈਡ SAD। ਮਜ਼ਾਕ ਉਡਾ ਰਹੇ ਯਾਰ, ਸਾਡੇ ਧੀਆਂ ਪੁੱਤਾਂ ਨੂੰ ਜ਼ਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾਉਣ ਕੇ ਰੱਖਿਆ ਹੋਇਆ, ਬਾਕੀ ਜਾਂਦੇ ਚਲੋ ਜੀ ਇੱਧਰ ਲੈ ਜਾਂਦੇ, ਕਦੇ ਉੱਧਰ ਲੈ ਜਾਂਦੇ ਆ, ਕੱਲ੍ਹ ਫਿਰਦੇ ਸੀ ਮੌਕੇ, ਕੱਲ੍ਹ ਮੌਕੇ ਇਕੱਠੇ ਕੀਤੇ ਸੀ ਲੋਕ। ਕੀ ਕਹਿੰਦੇ ਆ ਬੱਸਾਂ ਜਾ ਕੇ, ਪਿੰਡਾਂ 'ਚ ਬੱਸਾਂ ਜਾਂਦੀਆਂ ਨੇ, ਸਪੀਕਰਾਂ 'ਚ ਬੋਲ ਦਿੰਦੇ ਨੇ, ਜਾਂਦੇ ਨੂੰ ਭੁੱਖੇ ਆਉਂਦੇ ਨੇ ਸ਼ਰਾਬ, ਆ ਜਾਓ ਸੱਚੀ ਨਵਾਂ ਪੰਜਾਬ। ਕੀ ਕਹਿੰਦੇ ਆ, ਰੋਟੀ ਖਵਾਵਾਂਗੇ ਤੁਹਾਨੂੰ 2 ਡੰਗ ਦੀ, ਆ ਜਾਓ। ਭੁੱਖੇ ਲੋਕ ਵਿਚਾਰੇ ਕਹਿੰਦੇ ਚਲੋ ਅੱਜ ਦੀ ਰੋਟੀ ਦਾ ਪ੍ਰਬੰਧ ਹੋ ਜੂਗਾ, ਰੈਲੀ ਚੱਲਦੇ ਹਾਂ, ਆਹ ਕਰ ਲੈਂਦੇ ਇਕੱਠ 20,000 50,000 ਦਾ। ਭੁੱਖੇ ਲੋਕ ਬੈਠੇ ਹੁੰਦੇ ਨੇ ਅਤੇ ਸੁਖਦੀਪ ਬਾਦਲ ਲੱਕ 'ਤੇ ਲੱਤ ਰੱਖ ਕੇ ਉਹਨਾਂ ਮੂਹਰੇ ਬਦਾਮ ਖਾਣਾ ਹੁੰਦਾ ਹੈ। ਕਈ ਵਾਰੀ ਲੋਕ ਕਹਿੰਦੇ ਆ ਜੀ ਕੋਈ ਨਹੀਂ, ਤੇਰੇ ਬਦਾਮ ਅਸੀਂ ਠੀਕ ਕਰਾਂਗੇ। ਸੋ ਵੀਰੋ, ਇਹਨਾਂ ਤੋਂ ਉਮੀਦ ਕਰੋ, ਕਾਗਜ਼ ਦੇ ਫੁੱਲ ਨੇ ਤਾਂ ਸੁਗੰਧੀ ਨਹੀਂ ਆਉਣੀ, ਇਹ ਨਕਲੀ ਨੇ, ਇਹ ਉੱਪਰੋਂ ਕੁਛ ਹੋਰ ਨੇ, ਦਿਲੋਂ ਕੁਛ ਹੋਰ ਨੇ, ਆਪਸ 'ਚ ਰਲੇ ਹੋਏ ਨੇ ਉਹ ਕਾਂਗਰਸ। ਕਾਂਗਰਸ ਦੀ ਹਾਲਤ 80-85 ਸਾਲ ਦੇ ਉਸ ਬੁੜੇ ਵਰਗੀ ਹੋ ਗਈ ਜਿਹਨੂੰ ਡਾਕਟਰ ਜਵਾਬ ਦੇ ਦਿੰਦੇ ਨੇ, ਬਈ ਘਰੇ ਲਿਆ ਕੇ ਸੇਵਾ ਕਰ ਲਓ, ਕੱਖ ਨਹੀਂ ਹੈਗਾ। ਮੰਜੇ ਤੇ ਪਾਈ ਪਏ ਨੇ, ਕਦੇ ਪੱਠਲ ਪੱਖੀ ਚੱਲ ਜਾਂਦੀ ਹੈ, ਕਦੇ ਕਰਦੇ ਨਰਿੰਦਰ ਪਾਣੀ ਦਾ ਚਮਚਾ ਮੂੰਹ 'ਚ ਪਾਉਂਦੇ, ਵੀ ਮਰੂ ਤਾਂ ਹੈ ਸਾਡੇ ਗੱਲ ਨਾ ਪੈ ਜਾਏ, ਕਿਤੇ ਸੇਵਾ ਨਹੀਂ ਕੀਤੀ, ਇਹ ਹਾਲਤ। ਇਹ ਰਲੇ ਹੋਏ ਨੇ ਸਾਰੇ, ਕੈਪਟਨ ਅਮਰਿੰਦਰ ਨਾ ਵਿਧਾਨ ਸਭਾ 'ਚ ਗਿਆ MLA ਬਣ ਕੇ, ਨਾ MP ਬਣ ਕੇ ਪਾਰਲੀਮੈਂਟ 'ਚ ਗਿਆ, ਮੋਦੀ ਮਹਿਲ 'ਚ ਬੈਠਾ ਬਿਆਨ ਦੇਈ ਜਾਂਦਾ, ਪੰਜਾਬੀ ਮੈਨੂੰ ਮੁੱਖ ਮੰਤਰੀ ਬਣਾ ਦਿਓ, ਅੱਜ ਕੀ ਮੇਰੀ ਵਾਰੀ ਹੈ? ਮੈਂ ਕਿਹਾ ਪਾਣੀ ਦੀ ਵਾਰੀ ਹੈ, ਬੁੱਧਵਾਰ ਨੂੰ ਦੇ ਰਹੀ ਹੈ, ਵੀਰਵਾਰ ਨੂੰ ਦੇ ਰਹੀ ਹੈ, ਲੋਕਾਂ ਕੋਲ ਆਓ ਪ੍ਰੋਗਰਾਮ ਦਿਓ। ਹੁਣ ਪੈਸਾ ਲਾ ਰਿਹਾ ਅਕਾਲੀ ਦਲ ਕੈਪਟਨ ਦੀ ਮਸ਼ਹੂਰੀ 'ਤੇ, ਆ ਜਿਹੜੇ ਤੁਹਾਡੇ ਘਰਾਂ 'ਚ ਲਿਖੇ ਨੇ ਪਹਿਲਾਂ 'ਤੇ, ਆਪਾਂ ਸੁੱਤੇ ਪੈ ਜਾਂਦਾ ਰਾਤੋਂ ਰਾਤ ਲਿਖ ਜਾਂਦੇ ਨੇ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਸਾਨੂੰ ਤਾਂ ਪੁੱਛਣਾ ਚਾਹੁੰਦੇ ਹਾਂ ਜੀ ਅਸੀਂ ਨਹੀਂ, ਇਹ ਸਾਰਾ ਮਜੀਠੀ ਦਾ ਪੈਸਾ ਲੱਗ ਰਿਹਾ ਵੀਰੋ।
ਕਹਿੰਦੇ ਚਾਚੇ ਜੀ ਤਗੜਾ ਕਰ ਲਓ, ਆਹ ਤੀਜੇ ਨਾ ਆ ਜਾਣ ਕਿਤੇ। ਹਾਂ ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਤਾਂ ਇਹਨਾਂ ਦੇ ਤੁਸੀਂ ਕਿਹੜੇ ਭਾਗ ਦੀ ਮੋੜੀ ਹੈ, ਤਾਂ ਅੰਬਾਨੀਆਂ ਦੇ ਦਿੱਲੀ ਦੇ ਵਿੱਚ, ਅੰਬਾਨੀਆਂ ਦੇ FIR ਕਰੀ ਹੋਈ ਹੈ ਦਿੱਲੀ ਦੇ ਵਿੱਚ। ਸੋ ਵੀਰੋ ਇਹ ਆਪਸ 'ਚ ਕੀ ਖੇਡਦੇ ਨੇ, ਕੇਸ ਇੱਕ ਦੂਜੇ ਤੋਂ ਵਾਪਸ ਲੈ ਲਏ, ਬਦਲ ਲਏ ਕੈਪਟਨ ਨੂੰ, ਕੇਸ ਵਾਪਸ ਲੈ ਲਏ। ਆ ਹੁਣ ਜਿਹੜੇ MLA ਭੇਜ ਰਹੇ ਨੇ ਅਕਾਲੀ ਦਲ ਚੋਂ ਅਸਤੀਫਾ ਦੇ ਕੇ, ਕਾਂਗਰਸ ਚਲੇ ਜਾਂਦੇ ਨੇ ਜਿਹਨੇ ਜਾਣ ਕੇ ਭੇਜਦੇ ਨੇ ਆਪ, ਕਿਉਂਕਿ ਉਹਨਾਂ ਦੇ MLA ਕਈ ਮੋੜ ਨੇ ਬੜੀ ਬੜੀ ਮਿਲਾਉਣੀ ਹੈ ਯਾਰ। ਪਹਿਲਾਂ ਕੈਪਟਨ ਨੇ MLA ਦਿੱਤੇ ਇਹਨਾਂ ਨੂੰ, ਧੂਰੀ ਵਾਲਾ MLA ਕੈਪਟਨ ਦੀ ਭੂਆ ਦਾ ਮੁੰਡਾ ਅਰਵਿੰਦ ਖੰਨਾ, ਉਹ ਤੋਂ ਅਸਤੀਫਾ ਦਵਾ ਕੇ ਅਕਾਲੀ ਦਲ ਨੂੰ ਕਹਿੰਦਾ ਤੁਸੀਂ ਜਿੱਤ ਲਓ ਹੁਣ ਇਹਨੂੰ। ਜੀਤਵਿੰਦਰ ਸਿੰਘ ਉੱਥੋਂ ਤਲਵੰਡੀ ਤੋਂ, ਉਹ ਤੋਂ ਅਸਤੀਫਾ ਦਵਾ ਕੇ ਲੈਣਾ ਤੁਸੀਂ ਜਿੱਤ ਲਓ ਇਹ। ਮੋਗੇ ਵਾਲੇ ਜੈਨ ਤੋਂ ਅਸਤੀਫਾ ਦਵਾ ਕੇ ਲੋਕਾਂ ਤੁਸੀਂ ਜਿੱਤ ਲਓ ਹੁਣ ਇਹ। ਤਿੰਨ ਪੂੜੀਆਂ ਕਰਦੇ ਅਗਲਾ ਸੱਜਾ ਸੀ, ਨਾਟ ਹੋ ਗਿਆ ਲੱਗਦਾ ਹੁਣ ਤੁਹਾਡੀ ਸਰਕਾਰ ਨਹੀਂ ਟੁੱਟਦੀ, ਆਰਾਮ ਨਾਲ ਚਿੱਟਾ ਵੇਚੋ ਆਰਾਮ ਨਾਲ। ਮੇਰਾ ਇਹ ਸਮਝਾ ਲਿਆ ਕਰੋ ਬਸ ਮੈਨੂੰ, ਆ ਹੁਣ ਮੋੜ ਗਏ ਨੇ MLA ਆਪਦੇ, ਮੇਰੀ ਡਿਊਟੀ ਲੱਗੀ ਹੈ ਜਲਾਲਾਬਾਦ ਤੋਂ, ਸੁਖਬੀਰ ਬਾਦਲ ਦੇ ਖਿਲਾਫ ਲੜੂੰਗਾ। ਹਜੇ ਤੱਕ ਸੁਖਬੀਰ ਬਾਦਲ ਨੇ ਆਪਦਾ ਹਲਕਾ ਡਿਕਲੇਅਰ ਨਹੀਂ ਕੀਤਾ ਕਿੱਥੋਂ ਲੜੂੰਗਾ। ਪਹਿਲਾਂ ਸਰਵੇ ਕਰਾਊਂਗਾ, ਮੈਂ ਕਿਹਾ 25 ਸਾਲ ਰਾਜ ਕਰਨ ਦੇ ਬਾਅਦ ਕਹਿੰਦਾ ਸਰਵੇ ਤੇ ਆ ਗਿਆ, ਹੁਣ ਫਿਰ ਦੇਖੂੰਗਾ ਨਾ ਮੈਂ ਕਿੱਥੇ ਜਾਊਂਗਾ। ਮੈਂ ਕੋਈ ਗੱਲ ਨਹੀਂ, ਪਾਰਟੀ ਨੇ ਕਹਿਤਾ ਮੈਨੂੰ ਤਾਂ, ਕਹਿੰਦਾ ਜਿੱਥੇ ਜਾਊਗਾ ਮੰਗ ਨਹੀਂ ਜਾਵਾਂਗੇ ਇਹਨੇ। ਉਹਦਾ ਮਾੜਾ ਪੈਣਾ ਜਿਹੜਾ ਵਿਧਾਨ ਸਭਾ 'ਚ ਪੈਣ ਦੇਣਾ ਐਤਕੀ, ਜੇ 2 ਥਾਂ ਤੋਂ ਲੜੂ 2 ਤੋਂ ਲੜੂੰਗਾ, 3 ਤੋਂ ਲੜੂ 3 ਤੋਂ ਲੜੂੰਗਾ, ਆ ਜਾ ਦੱਸ ਤਾਂ ਦੇ ਕਿੱਥੋਂ ਲੜੇਗਾ। ਕਹਿੰਦੇ ਅੱਗੇ 4 ਵੱਜ ਕੇ CID ਵਾਲੇ ਦੱਸਿਆ, ਕਹਿੰਦੇ ਆਖਰੀ ਦਿਨ ਜਿੱਤੇ ਕਾਗਜ਼ ਭਰਨਾ ਹੋਇਆ ਉੱਥੇ 4:50 'ਤੇ ਭਰੂਗਾ। ਮੈਂ ਕਿਹਾ ਚੋਰੀਓ ਲੜ ਲਈ, ਲਾਹੌਰ ਤੋਂ ਲੜ ਲਏ, ਫਿਰ ਦੱਸਿਓ ਤਾਂ ਸਹੀ ਨਾ। ਇਹਨਾਂ ਦੇ ਪੈਰਾਂ ਹਿੱਪ ਜ਼ਮੀਨ ਖਿਸਕੀ ਗਈ। ਜਲਾਲਾਬਾਦ ਦੇ ਲੋਕ ਬਹੁਤ ਪਿਆਰ ਦੇ ਰਹੇ ਨੇ, ਕੱਲੂ ਵੀ ਮੈਂ 3 ਰੈਲੀਆਂ ਨੇ, ਅੱਜ ਵੀ 3 ਸੀ। ਪਹਿਲਾਂ ਚਰਖੜ ਪਿੰਡ ਹੈ ਲੁਧਿਆਣੇ ਕੋਲ, ਉਸ ਤੋਂ ਬਾਅਦ ਟਰਾਲੀ ਭਾਈ ਹੁਣ ਤੁਹਾਨੂੰ ਬਣਾਇਆ, ਕੱਲੂ ਫਿਰ ਫਿਰੋਜ਼ ਸ਼ਾਹ ਪਿੰਡ ਹੈ ਫਿਰੋਜ਼ਪੁਰ ਦਿਹਾਤੀ 'ਚ, ਉਹ ਤੋਂ ਬਾਅਦ ਗੁਰੂ ਹਰ ਸਾਹਿਬ, ਉਹ ਤੋਂ ਬਾਅਦ ਜਲਾਲਾਬਾਦ ਰਾਤ ਨੂੰ, ਜਦੋਂ ਜਿੱਥੇ ਕਹੋਗੇ ਮੈਂ ਆਊਂਗਾ। ਅੱਜ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ, ਉੱਤੋਂ ਬਦਨਾਮ ਕਰਦੇ ਸਾਨੂੰ। ਸੁਖਬੀਰ ਬਾਦਲ ਦੇ ਕੈਪਟਨ ਮਹਿੰਦਰ ਸਿੰਘ 7:30 ਜਾਂ 8 ਰਾਤ ਨੂੰ ਰੈਲੀ ਕਰ ਲੈਣਗੇ, ਹੈ ਜੀ ਰੈਲੀ ਕਰਦੇ ਕਰਦੇ ਫੋਨ ਹਨੇਰੇ 'ਚ ਹੈਲੀਕਾਪਟਰ ਉੱਤਰ ਦੇਣਗੇ, ਔਰ ਜੇ ਉੱਤਰ ਗਿਆ ਤੁਸੀਂ ਛੱਡ ਨਹੀਂ ਦੇਣਾ ਹਨੇਰੇ 'ਚ ਆ ਜਾਣਾ। ਹੁਣ ਇਸ ਕਰਕੇ ਲੈਂਦੇ ਹੀ ਨਹੀਂ ਇਹ, ਸਾਨੂੰ ਬਦਨਾਮ ਕਰੀ ਜਾਂਦੇ। ਭਗਵੰਤ ਮਾਨ ਸ਼ਰਾਬ ਲੈਂਦਾ, ਲੈ ਯਾਰ ਕੱਢੋ, ਮੈਂ ਨਾੜ ਦਿੰਦਾ ਆਪਣੇ ਆਪ ਆਪਣਾ, ਲੈ ਕੱਢੋ ਲਓ ਬਲੱਡ ਲਓ ਸਾਰਿਆਂ ਦਾ ਯਾਰ, ਮਜੀਠੇ ਦਾ ਵੀ ਬਲੱਡ ਲਓ, ਸੁਖਬੀਰ ਦਾ ਵੀ ਬਲੱਡ ਟੈਸਟ ਕਰੋ, ਕੈਪਟਨ ਮਰਿੰਦਰ ਦਾ ਕਰੋ, ਭੱਠਲ ਦਾ ਕਰੋ, ਮੇਰਾ ਪਹਿਲਾਂ ਸਭ ਤੋਂ ਪਹਿਲਾਂ ਕਰੂੰਗਾ, ਕਰੋ ਟੈਸਟ ਕੀ ਹੈ। ਹਜੇ ਮੇਰਾ ਜੋ ਦੇਸ਼ ਭਗਤੀ ਦੇ ਕਾਰਨ ਆ ਜਾਣਗੇ ਇਹਨਾਂ 'ਚ ਪਤਾ ਨਹੀਂ ਕੀ ਘਾਹ ਬਣਾ ਲਿਆ ਮੁਲਕ ਦਾ, ਕੋਈ ਆ ਜੇ ਆਮ ਲੋਕਾਂ ਦੇ ਧੀਆਂ ਪੁੱਤਾਂ ਕਾਮਯਾਬ ਹੁੰਦੇ ਦੇਖ ਹੀ ਨਹੀਂ ਸਕਦੇ। 2.5 ਸਾਲ ਹੋ ਗਏ ਮੈਨੂੰ ਜਿੱਤੇ ਨੂੰ, ਸੁਖਬੀਰ ਬਾਦਲ ਨੂੰ ਹਜੇ ਤੱਕ ਯਕੀਨ ਨਹੀਂ ਆਇਆ ਮੈਂ ਜਿੱਤ ਗਿਆ। ਪੱਤਰਕਾਰਾਂ ਨੇ ਪੁੱਛਿਆ ਕਿ ਆਮ ਆਦਮੀ ਪਾਰਟੀ ਦੇ ਰੈਲੀਆਂ 'ਚ ਬਹੁਤ ਭਾਰੀ ਇਕੱਠ ਹੁੰਦੇ ਨੇ, ਕੀ ਇਹ ਕ੍ਰਾਂਤੀ ਦੇ ਸੰਕੇਤ ਨੇ? ਸੁਖਬੀਰ ਬਾਦਲ ਕਹਿੰਦਾ ਨਹੀਂ, ਇਹ ਕੋਈ ਕ੍ਰਾਂਤੀ ਨਹੀਂ, ਉਹ ਜਿਹੜੇ ਆਮ ਆਦਮੀ ਪਾਰਟੀ ਦੀ ਰੈਲੀ ਜਾਂਦੇ ਨੇ ਉਹ ਸਾਨੂੰ ਹੀ ਵੋਟਾਂ ਪਾਉਂਦੇ ਨੇ, ਪਰ ਉਹ ਉੱਥੇ ਤਾਂ ਚਲੇ ਜਾਂਦੇ ਨੇ ਭਗਵੰਤ ਮਾਨ ਦੀਆਂ ਗੱਲਾਂ ਸੁਣਨ ਚਲੇ ਜਾਂਦੇ ਨੇ। ਮੈਂ ਕਿਹਾ ਢੀਂਡ ਸਿੰਘ ਨੂੰ ਪੁੱਛ ਲਈ ਸੰਗਰੂਰ, ਉੱਥੇ ਕਿਹੜਾ ਗੱਲਾਂ ਸੁਣਾਈਆਂ ਸੀ, 2.25 ਲੱਖ ਤੇ ਹਾਰਿਆ, ਯਕੀਨ ਹੀ ਨਹੀਂ ਆਉਂਦਾ। ਚੱਲ ਸੁਖਬੀਰ ਸਿੰਘ ਦੀਆਂ ਗੱਲਾਂ ਸੁਣਨ ਪਾ ਜਾਂਦੇ ਆ, ਤੈਨੂੰ ਬਾਦਲ ਪਿੰਡ ਗੱਲਾਂ ਨਹੀਂ ਸੁਣਾਉਣ ਦਿੱਤੀਆਂ, ਕਹਿੰਦੇ ਬੜਾ ਹੋ ਜਾ ਲਾਭ ਦੀਆਂ ਸੁਣਾਉਂਦੇ ਆ, ਸੱਚੀ ਗੱਲ ਨਾ ਲਾਹਿਆ ਲਾਹਿਆ ਤੂੰ। ਸੋ ਵੀਰੋ ਇਹ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਕਾਮਯਾਬ ਹੁੰਦਾ ਹੁੰਦਾ ਨਹੀਂ ਦੇਖ ਸਕਦੇ, ਕਹਿੰਦੇ ਸਾਡੇ ਧੀਆਂ ਪੁੱਤ ਕਾਮਯਾਬ ਹੁੰਦੇ ਆ। ਰਾਜਾ ਸੰਤ ਸੀ ਅੰਮ੍ਰਿਤਸਰ ਦੇ ਨੇੜੇ, ਸੰਗਤ ਦਰਸ਼ਨ ਸੀ, ਬਾਦਲ ਸਾਹਿਬ ਵੱਡੇ ਮੁੱਖ ਮੰਤਰੀ ਸਾਹਿਬ, ਪੱਤਰਕਾਰ ਨੇ ਪੁੱਛਿਆ ਭਗਵੰਤ ਮਾਨ ਸਭ ਤੋਂ ਵੱਧ ਪੁੱਤਾ ਜਿੱਤਿਆ, ਬਾਦਲ ਸਾਹਿਬ ਦਾ ਜਵਾਬ ਕੀ ਸੀ? ਹਾਂ ਭਗਵੰਤ ਮਾਨ ਦੇ ਪੈਰ ਥੱਲੇ ਬਟੇਰਾ ਆ ਗਿਆ। ਅੱਛਾ ਬਾਦਲ ਸਾਹਿਬ ਤੁਸੀਂ ਜਿੱਤੋ ਲੰਬੀ ਤੋਂ ਮੁੱਖ ਮੰਤਰੀ ਬਣ ਜਾਓ ਤਾਂ ਲੋਕਤੰਤਰ ਤੁਹਾਡੀ ਨੂੰਹ ਜਿੱਤੇ ਬਠਿੰਡੇ ਹੋ, ਸੈਂਟਰ 'ਚ ਬਣ ਜੇ ਵਜ਼ੀਰ ਤਾਂ ਲੋਕਤੰਤਰ, ਤੁਹਾਡਾ ਮੁੰਡਾ ਜਿੱਤੇ ਜਲਾਲਾਬਾਦ ਤੋਂ ਡਿਪਟੀ ਮੁੱਖ ਮੰਤਰੀ ਬਣ ਜੇ ਤਾਂ ਲੋਕਤੰਤਰ, ਤੁਹਾਡੇ ਮੁੰਡੇ ਦਾ ਸਾਲਾ ਚਿੱਟੇ ਦਾ ਵਪਾਰੀ ਵਿਕਰਮਜੀਤ ਮਜੀਠੀਆ ਜਿੱਤੇ ਮਜੀਠੇ ਤੋਂ ਉਹ ਰੈਵਨਿਊ ਮਿਨਿਸਟਰ ਬਣ ਜੇ ਲੋਕਤੰਤਰ, ਤੁਹਾਡਾ ਜਵਾਈ ਆਦੇਸ਼ ਪ੍ਰਤਾਪ ਕਹਿਰੋਂ ਪੱਟੀ ਤੋਂ ਜਿੱਤੇ ਤੇ ਫੂਡ ਸਪਲਾਈ ਮੰਤਰੀ ਬਣ ਜੇ ਤਾਂ ਲੋਕਤੰਤਰ, ਸਤਾਜ ਪਿੰਡ ਵਾਲੇ ਮਹਿੰਦਰ ਮਾਸ਼ ਦਾ ਮੁੰਡਾ ਜਿੱਤ ਗਿਆ, ਕਹਿੰਦੇ ਮੈਂ ਪੈਰ ਥੱਲੇ ਬਟੇਰਾ ਆ ਗਿਆ। ਉਹ ਵੀ ਗੱਲ ਹੈ ਕਿ ਛੋਟਾ ਪੁੱਤਾ ਟੌਮੀ, ਸਾਡੀ ਪੁੱਤਾ ਵਜ਼ੀਰ,
ਸਾਨੂੰ ਮੰਨਦੇ ਨਹੀਂ। ਕੋਈ ਨਹੀਂ ਬਾਲ ਸਾਹਿਬ ਠਹਿਰ ਜਾਓ, ਆ ਜਿਹੜੇ ਤੁਹਾਡੇ ਪੈਰਾਂ ਥੱਲੇ ਪਿੱਤਰ ਬਟੇਰੇ ਨੇ ਐਤਕੀ ਉੱਡਣਗੇ 2017 'ਚ ਸਾਰੇ ਦੇਖੇ। ਮੈਨੂੰ ਤਾਂ ਪਤਾ ਤੁਹਾਡਾ, ਮੈਂ ਤਾਂ ਪਿੰਡਾਂ 'ਚ ਰਹਿਣਾ ਹਾਂ, ਬਹੁਤ ਬੁਣੇ ਮਰਜ਼ੀ ਬੈਠੇ ਹੋ, ਚੋਣ ਜਾ ਪਹਿਲੇ ਲੱਗਣ ਨੂੰ ਕਹਿੰਦੇ। ਮੈਨੂੰ ਇੱਕ ਬਜ਼ੁਰਗ ਕਹਿੰਦਾ, ਕਹਿੰਦਾ ਮੈਂ ਤਾਂ ਰੋਣੇ ਨਾ ਤੇਸੇ ਨਾਲ ਤਰਾਸ਼ ਰੱਖੇ ਨੇ, ਗੋਲ ਗੋਲ ਬਣਾ ਰੱਖੇ ਨੇ। ਮੈਂ ਕਾਹਦੇ ਵਾਸਤੇ, ਮੈਂ ਚੋਣ ਜਾ ਤਾਂ ਲੱਗਣ ਦੇ, ਮੈਂ ਕੀ ਕਰੇਗਾ, ਦੇਖੀ ਗੱਲ ਕੰਮ ਨਾ ਕਰਦੀ ਕੋਈ ਨਾ, ਕਹਿੰਦਾ ਮੈਂ ਤਾਂ ਇਹਨਾਂ ਦੀ ਬੱਸ ਦੇ ਮਾਰੂ। ਮੈਂ ਕਹਿੰਦਾ ਇਹਦੇ ਨਾਲ, ਕਹਿੰਦਾ ਸੁਖੀਰ ਵੱਲ ਤਾਂ ਮਾਰ ਨਹੀਂ ਸਕਦੇ, ਸਿਕਿਉਰਟੀ ਵਾਲੀ ਹੁੰਦੀ ਆ, ਕਹਿੰਦਾ ਜਿਹੜਾ ਬੱਸ ਦੇ ਵੱਜਦਾ ਨਾ ਉਹਦੀ ਵੱਜਦਾ, ਉਹਦੇ ਜਾ ਕੇ ਵੱਜਦਾ ਉਹ। ਮੈਂ ਕਿਹਾ ਨਾ ਕਾਨੂੰਨ ਖਰਚਾ ਲਿਆ ਵੀਰੋ, ਕਾਨੂੰਨ ਨਾ ਖਰਚਾ ਲਿਆ, ਕੋਈ ਗੱਲ ਨਹੀਂ, ਪਰਮਾਤਮਾ ਹੈ। ਹੁਣ ਦੇਖ ਲਓ ਕਿਹਾ ਜਿਹੇ ਬਿਆਨ ਦੇਈ ਜਾਂਦੇ ਨੇ, ਕਦੇ ਕੁਛ ਕਰਦੇ ਆ, ਕਦੇ ਕੁਛ ਕਰਦੇ। ਉਹ ਕੈਪਟਨ ਅਮਰਿੰਦਰ ਸਿੰਘ ਕਹਿੰਦਾ, ਮੈਂ ਪੰਜਾਬ ਦਾ ਸ਼ੇਰ ਹਾਂ, ਫਿਰ ਇੱਕ ਵਾਰ ਦਿੱਲੀ ਤੋਂ ਆ ਕੇ ਪਟਿਆਲੇ ਤੋਂ ਲੜੇ ਨੇ, ਮੈਂ ਪੰਜਾਬ ਦਾ ਸ਼ੇਰ ਹਾਂ। ਪਹਿਲਾਂ ਕਹਿੰਦੇ ਦੱਸੋ, ਸ਼ੇਰ ਦੂਜੇ ਜਾਨਵਰ ਨੂੰ ਬੁਲਾਉਂਦਾ ਹੁੰਦਾ ਨਹੀਂ, ਹਿਰਨ ਆ ਜਾਏ ਨਾ ਖਾਣੇ, ਸ਼ੇਰ ਨੂੰ ਲਿਖਣਾ ਪੈਂਦਾ ਆਪਦੀ ਗੁਫਾ 'ਚੋਂ। ਮੈਂ ਕਹਿੰਦਾ ਨਾਲੇ ਕਹਿੰਦਾ ਦਿੱਲੀ ਵਾਲੇ, ਦਿੱਲੀ ਵਾਲੇ, ਦਿੱਲੀ ਵਾਲੇ ਕਿਉਂ ਆ ਗਏ, ਨਾਲੇ ਕਹਿੰਦਾ ਦਿੱਲੀ ਤੋਂ ਆ ਕੇ ਲੜੋ, ਉਹ ਤਾਂ ਦਿੱਲੀ ਦੇ ਮੁੱਖ ਮੰਤਰੀ ਨੂੰ ਕਿਉਂ ਲੜਨੇ ਪੰਜਾਬ 'ਚੋਂ। ਆ ਜਾਓ ਕੈਪਟਨ ਸਾਹਿਬ ਜਲਾਲਾਬਾਦ, ਤੁਸੀਂ ਵੀ ਆ ਜਾਓ, ਪਤਾ ਲੱਗ ਜਾਏਗਾ ਕੌਣ ਕਿੰਨੇ ਬਣ ਚੱਲੇ ਨੇ। ਨਹੀਂ ਹੋ ਗਏ, ਨਹੀਂ ਆਉਂਦੇ, ਨਹੀਂ ਆਉਂਦੇ, ਪਤਾ ਇਹਨਾਂ ਨੂੰ ਰਲੇ ਹੋਏ ਨੇ। ਜੇ ਬਾਦਲਾਂ ਕੋਲ ਇੰਨੀ ਦੁਖੀ ਹੈ ਕੈਪਟਨ ਅਮਰਿੰਦਰ ਤੇ ਪੰਜਾਬ ਨੂੰ, ਬਾਦਲਾਂ ਦਾ ਸ਼ਿਕਾਇਤ ਹੋਣਾ ਚਾਹੁੰਦੇ, ਲੜੇ ਨਾਲ ਇੱਕ ਬਿਆਨ ਵੀ ਨਹੀਂ ਦਿੰਦਾ ਉਹਦੇ ਵਿਰੁੱਧ, ਆਪਸ ਦੇ ਵਿੱਚ ਰਲ ਕੇ ਆਪਸ ਵਿੱਚ ਉੱਥੇ ਇਕੱਠੇ ਬੈਠੇ ਸੀ ਦੋਨੇ, ਉਹਨੇ ਪੈਰੀਆਂ ਥਲਾਏ ਟੈਲੀਵਿਜ਼ਨ ਦੇ ਪ੍ਰੋਗਰਾਮ 'ਚ, ਸੁਖਬੀਰ ਬਾਦਲ ਦੇ ਅਨੁਸਾਰ ਪੈਰੀਆਂ ਥਲਾਏ ਕੈਪਟਨ ਨੇ, ਚਾਚਾ ਜੀ ਪੈਰੀ ਪਹਿਲਾਂ ਕਹਿੰਦਾ ਉਹ ਕਹਿੰਦਾ 14 ਰੱਖੀ 9.5 ਸਾਲ ਦੇ ਰਹੋਗੇ, ਹੁਣ 5 ਸਾਲ ਮਿਲਣ ਦੇ ਰੋਟੀ ਦੇ ਹਾਲੇ। ਸੁੱਖ ਵਿਲਾਸ ਨਾਂ ਦਾ ਹੋਟਲ ਬਣਾਇਆ ਸੁਖਬੀਰ ਬਾਦਲ ਨੇ, ਮੁੱਲਾਪੁਰ ਗਰੀਬ 10 ਪਿੰਡ ਹੈ, PGI ਦੇ ਮੰਗਲੇ ਪਾਸੇ ਨਵਾਂ ਚੰਡੀਗੜ੍ਹ ਵਸਾਇਆ, ਉੱਥੇ 7-star ਹੋਟਲ, ਫੇਅਰੈਸਟ ਆਫ ਫੇਅਰ ਹੋਟਲਾਂ ਦੇ ਵਿੱਚੋਂ ਆਉਂਦਾ ਮੁਲਕ ਦੇ, ਬਹੁਤ ਘੱਟ ਹੋਟਲ ਨੇ ਇੱਦਾਂ ਦੇ, ਕੋਈ ਇੱਕ ਟਾਵਾਂ ਟੱਲੇ ਨੂੰ 7-star ਹੋਟਲ ਹੈ, ਉਹਦਾ ਨਾਮ ਹੈ ਸੁੱਖ ਵਿਲਾਸ। ਇੱਕ ਰਾਤ ਰਹਿਣ ਦਾ ਕਿਰਾਇਆ ਇੱਕ ਕਮਰੇ ਦਾ ਕਿੰਨਾ ਹੈ, 5 ਲੱਖ ਰੁਪਈਆ। ਹਾਂ ਸੋਚ ਵੀ ਨਹੀਂ ਸਕਦੇ ਆਪਾਂ, 80-80 ਹਜ਼ਾਰ ਰੁਪਏ ਦੇ ਕਰਜ਼ੇ ਪਿੱਛੇ ਫਾਹੇ ਲੈ ਜਾਂਦੇ ਨੇ, ਇਹਨਾਂ ਕੋਲ 5 ਲੱਖ ਰੁਪਈਆ ਇੱਕ ਇੱਕ ਕਮਰੇ ਦਾ ਕਿਰਾਇਆ, ਪ੍ਰਾਈਵੇਟ ਜਿੰਮ ਹੈ ਹਰੇਕ ਕਮਰੇ ਦਾ, ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦਾ। ਕਿੱਥੋਂ ਆਇਆ ਪੈਸਾ ਉਹ 1 ਅਰਬ ਰੁਪਏ ਦਾ ਹੋਟਲ ਬਣਾਇਆ, ਉਹ ਕਿੱਥੋਂ ਆਇਆ ਪੈਸਾ, ਉਹੀ ਪੈਸਾ ਵੀਰੋ ਜਿਹੜੇ ਪੈਸੇ ਨਾਲ ਤੁਹਾਡੇ ਪਿੰਡਾਂ ਸਕੂਲ ਬਣਨੇ ਸੀ, ਉਹੀ ਪੈਸਾ ਹੈ ਜਿਹਨਾਂ ਪੈਸੇ ਨਾਲ ਹਸਪਤਾਲ ਬਣਨੇ ਸੀ, ਉਹੀ ਪੈਸਾ ਹੈ ਜਿਹੜੇ ਤੁਹਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਮੈਨੂੰ ਤਨਖਾਹ ਦੇਣੀ ਸੀ, ਉਹੀ ਪੈਸਾ ਜਿਹੜੇ ਮਾਸਟਰਾਂ ਦੇ ਡਾਕਟਰਾਂ ਨੂੰ ਤਨਖਾਹ ਦੇਣੀਆਂ ਸੀ, ਉਹ ਸਾਥੋਂ ਖੋਲਿਆ ਹੋਟਲ ਬਣਾ ਲਿਆ। ਪਾਓ ਪੰਥ ਨੂੰ ਵੋਟਾਂ ਤੁਸੀਂ ਵੀ, ਹਾਂ ਬਹੁਤ ਹੋ ਗਿਆ, ਹੋ ਗਿਆ ਬਣ ਗਿਆ, ਖਰਬਾਪਤੀ ਬਣ ਗਿਆ ਆਪਣਾ। ਆਮ ਆਦਮੀ ਪਾਰਟੀ ਨੂੰ ਅਸੀਂ ਅਨਾਊਂਸ ਕਰਦੇ ਹਾਂ, ਅਸੀਂ ਆਪਦੇ ਕਿਸਾਨ ਮੈਨੀਫੈਸਟੋ ਦੇ ਵਿੱਚ ਨਾਮ ਲਿਖਤਾ, ਸਰਕਾਰ ਬਣਨ ਸਾਰ ਮਹੀਨੇ ਦੇ ਵਿੱਚ ਵਿੱਚ ਤੋਤਾ ਪਿੰਜਰੇ 'ਚ ਹੋਊਗਾ। ਜਿਹਨਾਂ ਨੇ ਇੰਨੇ ਕਿਸਾਨਾਂ ਨੂੰ ਮਰਨ 'ਤੇ ਮਜਬੂਰ ਕੀਤਾ, ਮੈਂ ਹੱਤਿਆ ਗਿਆ ਉਹਨਾਂ ਨੂੰ, ਹੱਤਿਆ ਆਤਮ ਹੱਤਿਆ ਨਹੀਂ ਹੈਗੀ, ਉਹ ਜਾਲੀ ਦਵਾਈਆਂ ਦਿੱਤੀਆਂ, ਜਾਲੀ ਬੀਜ ਦਿੱਤੇ, 60-60 ਲੱਖ 70-70 ਲੱਖ ਰੁਪਈਆ ਗੱਡੀਆਂ ਦੇ ਡਿੱਗੀਆਂ 'ਚੋਂ ਫੜਿਆ ਗਿਆ, ਕਿਹਦੇ ਕੋਲ ਜਾਂਦਾ ਸੀ, ਤੋਤਾ ਸਿੰਘ ਕੋਲ ਜਾਂਦਾ ਸੀ, ਸਭ ਬਰੀ ਕਰਤੇ, ਕਲੀਨ ਚਿੱਟ ਦੇਣ ਦਾ ਮਤਲਬ ਇਧਰਲੀ ਜੇਬ 'ਚ ਨਹੀਂ ਹੋਣੀ, ਲਾਓ ਜੀ ਕਲੀਨ ਚਿੱਟ। ਆ ਕੀ ਹੋਇਆ ਨਾਭੇ, 10 ਬੰਦੇ ਆਏ ਪੁਲਿਸ ਦੀਆਂ ਵਰਦੀਆਂ ਪਾ ਕੇ, ਨਾਭੇ ਦੀ ਹਾਈ ਫਾਈ ਪ੍ਰੋਫਾਈਲ ਜੇਬ 'ਚੋਂ ਆਪਣੇ ਮਨਪਸੰਦ ਦੀ ਗੱਡੀ ਲੈ ਗਏ, ਕੋਈ ਕੁਛ ਨਹੀਂ ਹੋਇਆ, ਪੰਜਾਬ ਪੁਲਿਸ ਪਰ ਦੇਖਦੀ ਰਹੀ ਵੀ ਆਹ ਵੀ ਹੋ ਗਿਆ, ਪੰਜਾਬ ਪੁਲਿਸ ਕਦੇ ਅਪਡੇਟ ਕੀਤੀ ਇਹਨਾਂ ਨੇ, ਪੰਜਾਬ ਪੁਲਿਸ ਕੋਲ ਕਿਹੜੀ ਕਿਹੜੀਆਂ ਬੰਦੂਕਾਂ ਨੇ, ਉਹ ਅਪਡੇਟ ਨੇ, ਕਿਹੜੀਆਂ ਬੰਦੂਕਾਂ ਦੇ ਰੱਖੀਆਂ, 55 ਕਿਲੋ ਦਾ ਹੋਮਗਾਰਡ ਵਾਲਾ ਹੁੰਦਾ, 70 ਕਿਲੋ ਦੀ ਬੰਦੂਕ ਹੁੰਦੀ ਹੈ, ਪਤਾ ਨਹੀਂ ਲੱਗਦਾ ਬੰਦੂਕ ਨੂੰ ਇਹ ਦਿੱਤਾ ਜਾਏ, ਇਹਨੂੰ ਬੰਦੂਕ ਦਿੱਤੀ ਉਹ ਇਹੋ ਜਿਹੀਆਂ ਨੇ, ਇੱਕ ਵਾਰੀ ਗੋਲੀ ਚਲਾਉਂਦੇ ਆ 1.5 ਘੰਟੇ ਬਾਅਦ ਉਹੀ ਗੋਲੀ ਮੁੜ ਕੇ ਆ ਕੇ ਜਵਾਨ ਦੇ ਮੱਥੇ 'ਚ ਵੱਜਦੀ ਹੈ। ਅਪਡੇਟ ਕਰੋ ਪੁਲਿਸ ਨੂੰ, ਜੋ ਜਿਪਸੀਆਂ ਨਵੀਆਂ ਸ਼ੁਕਰ ਹੈ ਨਾਭੇ ਵਾਲੀ ਵਾਰਦਾਤ ਤੋਂ ਗਾਹ ਬਿਆਨ ਦਿੱਤਾ, ਇਹਦਾ ਕੋਈ ਤਾਂ 1.5 ਘੰਟਾ ਪਹਿਲਾਂ ਕਹਿ ਦੇ, ਕਿਉਂਕਿ ਆਪ ਹੀ ਤਾਂ ਕਰਾਉਂਦੇ ਨੇ ਇਹ ਵੀਰੋ।
ਮੈਨੂੰ ਕੁਛ ਪ੍ਰੋਸੀਜਰ ਸੂਤਰ ਤੋਂ ਪਤਾ ਲੱਗਿਆ ਕਿ ਜਿਹੜੇ ਇਹਨਾਂ ਨੇ ਗੈਂਗਸਟਰ ਕੱਢੇ ਨੇ ਇਹ ਆਮ ਆਦਮੀ ਪਾਰਟੀ ਦੇ ਲੀਡਰਾਂ 'ਤੇ ਹਮਲਾ ਕਰਾਉਣਗੇ। ਹੋ ਸਕਦਾ ਸਾਡੇ 'ਤੇ ਗੋਲੀਆਂ ਚੱਲਣ, ਹੋ ਸਕਦਾ ਸਾਡੇ 'ਚ ਕਿਸੇ ਦੀ ਜਾਨ ਚਲੀ ਜਾਵੇ, ਪਰ ਵੀਰੋ ਪਰਵਾਹ ਨਹੀਂ ਕਰਦੇ, ਤਲੀ 'ਤੇ ਤਲੀ ਫਿਰਦੇ ਹਾਂ ਅਸੀਂ। ਅਸੀਂ ਲੋਕਾਂ ਵਾਸਤੇ ਕੋਈ ਗੱਲ ਨਹੀਂ, ਭਗਤ ਸਿੰਘ ਹੋਰ ਦੇ ਪੱਗਾਂ ਤਾਂ ਨਹੀਂ ਲੱਗਦੇ, ਇਹ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਾਉਣ ਦੇ ਚੱਕਰਾਂ 'ਚ ਨੇ। ਕਿੰਨਾ ਚਿਰ ਪਹਿਲਾਂ ਕਹਿੰਦਾ ਸੀ ISIS ਵਾ ਆਪ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਕਰੂਗਾ, ਇਹ ਕਿਵੇਂ ਪਤਾ ਜੀ? ਕਿਵੇਂ ਕਹਿ ਸਕਦਾ ਗ੍ਰਹਿ ਮੰਤਰੀ ਇੱਧਰ ਸੂਬੇ ਦਾ? ਪਾਕਿਸਤਾਨ ਦੇ ਹੌਸਲੇ ਇੰਨੇ ਵੱਧ ਗਏ ਕਿ 250 ਕਿਲੋਮੀਟਰ ਅੰਦਰ ਆ ਕੇ ਆਪਦੇ ਕੈਦੀਆਂ ਨੂੰ ਲੈ ਜਾਂਦੇ ਨੇ, ਅਤੇ ਫਿਰ 56 ਇੰਚ ਕਸੀਨਾ ਕੀ ਕਰਦਾ? ਮੋਦੀ ਨੋਟ ਬੰਦ ਕਰਨ 'ਤੇ ਲੱਗਿਆ, ਗਰੀਬ ਲਾ ਕੇ ਲੈਣਾ ਚਾਹੁੰਦੇ, ਮਜ਼ਦੂਰ ਖੜ੍ਹਾ, ਰੇਹੜੀ ਵਾਲਾ ਖੜ੍ਹਾ, ਇੱਕ ਦਿਨ ਕਮਾਉਣ ਨੂੰ ਲੱਗਦਾ, 3 ਦਿਨ ਬਦਲਾਉਣ ਨੂੰ ਲੱਗਦੇ ਨੇ। ਪਤਾ ਨਹੀਂ ਕਿਹੜੀ ਕ੍ਰਾਂਤੀ ਲੱਗਦੀ, 90 ਬੰਦੇ ਮਰ ਗਏ ਹੁਣ ਤੱਕ, ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਨੇ ਸੁਸਾਈਡ ਕਰ ਲਿਆ, ਵਿਆਹ ਟੁੱਟ ਗਏ ਲੋਕਾਂ ਦੇ, ਇਹ ਕਿਹੜੀ ਕ੍ਰਾਂਤੀ ਲਿਆਦੀ? ਇਹ ਕਹਿੰਦੇ ਸੀ, ਕੀ ਕਹਿੰਦੇ ਸੀ ਬਾਲ ਸਾਹਿਬ ਸੁਖਬੀਰ ਬਾਦਲ, ਕੀ ਕਹਿੰਦੇ ਸੀ ਉਹ ਲੋਕ ਸਭਾ ਚੋਣ ਵੇਲੇ? ਮੋਦੀ ਦੀ ਸਰਕਾਰ ਆ ਲੈਂਦੇ ਉਹ ਟਰੱਕ ਭਰ ਕੇ ਲੋਕਾਂ ਦੇ ਲਿਆ ਕਰਦੇ, ਛੋਟਾ ਹਾਥੀ ਵੀ ਨਹੀਂ ਲਿਆ ਟਰੱਕ ਦੀ ਗੱਲ ਛੱਡ, ਠੰਡੀ ਨਹੀਂ ਦੇ ਕੇ ਜਾਂਦਾ, ਰੋਜ਼ ਆ ਜਾਂਦਾ ਉਹ ਮੋਦੀ, ਚਰਖੇ ਦੇ ਰਿਹਾ ਇੱਥੇ ਲੁਧਿਆਣੇ ਮੰਗਿਆ, ਤਾਂ ਸਾਡੀ ਨਾਨੀ ਦੇ ਦਾਦੀ ਦੇ ਚਾਰ ਸਾਡੇ ਘਰੇ ਪਏ ਨੇ, ਤੱਕੜਾ ਵੀ ਨਹੀਂ ਹੋਇਆ ਨਾਲੇ, ਇਹ ਲੈ ਜਾ ਸਾਥੋਂ ਚਾਰ ਮੁਖਾਂ, ਚਰਖਿਆਂ ਨਾਲ ਕੋਈ ਤਰੱਕੀ ਹੋ ਗਈ? ਕੋਈ ਕਰਜ਼ਾ ਮਾਫ਼ ਕਰ ਦੇ, ਕੋਈ ਪੈਕੇਜ ਦੇ ਦੇ ਸਪੈਸ਼ਲ ਨਾ। ਸੋ ਵੀਰੋ ਇਹਨਾਂ ਦੇ ਮੂੰਹ ਨੂੰ ਲੱਗ ਗਿਆ ਖੂਨ, ਸੱਤਾ ਦਾ ਨਸ਼ਾ। ਸਿਕੰਦਰ ਮਲੂਕੇ ਨੇ ਕੀ ਕੀਤਾ ਜਿਸ ਦਿਨ ਮੋਦੀ ਆਇਆ ਸੀ, ਵੀਡੀਓ ਦੇਖੀ ਹੋਣੀ, ਇੱਕ ਪੁਲਿਸ ਮੁਲਾਜ਼ਮ ਨੂੰ ਭੈਣ ਦੀਆਂ ਗਾਲਾਂ ਕੱਢੀਆਂ, ਉਹ ਮੁਲਾਜ਼ਮ ਡਿਊਟੀ ਕਰ ਰਿਹਾ ਸੀ ਕਿ ਜੇ ਇੱਥੇ ਤੱਕ ਗੱਡੀਆਂ ਜਾਂਦੀਆਂ ਨੇ ਜੀ, ਮੇਰੇ ਮੈਨੂੰ ਇਹੀ ਹੁਕਮ ਹੈ, ਆਹ ਸਾਰੇ ਮੰਤਰੀਆਂ ਨੇ ਖੜੀਆਂ ਨੇ, ਤੁਸੀਂ ਖੜਾ ਦਿਓ ਨਾ। ਉੱਧਰ ਕੇ ਗੱਡੀ 'ਚੋਂ ਕਹਿੰਦਾ ਥੱਪੜ ਮਾਰੂ ਮੈਂ ਤੇਰੇ, ਭੈਣ ਦੀ ਗੱਲ ਕੱਢੀ, ਉਹ ਮੁੰਡੇ ਨੇ ਮੀਡੀਆ ਨਾਲ ਗੱਲ ਕਰ ਲਈ, ਸਾਰੇ ਮੁੰਡੇ ਇਕੱਠੇ ਹੋ ਗਏ। ਜੋ ਸਾਡੇ ਧੀਆਂ ਪੁੱਤ ਨੇ ਨਹੀਂ ਆਏ, ਸਾਡੇ ਚਾਚੇ ਤਾਏ ਨੇ ਪੁਲਿਸ ਵਾਲੇ, ਇੱਜ਼ਤ ਕਰੋ ਇਹਨਾਂ ਦੀ, ਗਾਲਾਂ ਖਾਣ ਥੋੜ੍ਹੀ ਆਏ ਕੋਈ। ਉਹਨਾਂ ਨੇ ਮੁੰਡਿਆਂ ਨੇ ਕਿਹਾ ਸੀ ਅਸਤੀਫੇ ਦੇ ਦੇਵਾਂਗੇ, ਸਾਰੇ ਮੰਤਰੀਆਂ ਨੇ ਸਾਨੂੰ ਚਾਹੀਦੀਆਂ, ਸਾਨੂੰ ਧੀਆਂ ਭੈਣ ਦੀਆਂ ਗਾਲਾਂ ਨਾ ਕੱਢੋ, ਅਸੀਂ ਥੋੜ੍ਹੀ ਰੱਖਿਆ ਕਰਦੇ ਹਾਂ, ਭੁੱਖੇ ਰਹਿ ਕੇ ਤੁਹਾਡੀ ਜਾਨ ਬਚਾਉਂਦੇ, ਤੁਸੀਂ ਸਾਨੂੰ ਗਾਲਾਂ ਕੱਢਦੇ। ਚਲੋ ਕੋਈ ਯੂਨੀਅਨ, ਰਿਕਸ਼ਾ ਯੂਨੀਅਨ, ਕਿਸਾਨ ਯੂਨੀਅਨ, ਲੇਬਰ ਯੂਨੀਅਨ ਇਕੱਠੀ ਹੋ ਜਾਏ, ਏਕਤਾ ਹੋ ਜਾਏ, ਵੱਡਿਆਂ ਵੱਡਿਆਂ ਨੂੰ ਕਦਮ ਪਿੱਛੇ ਖੱਟਣੇ ਪੈਂਦੇ ਨੇ ਹੰਕਾਰੀਆਂ ਨੂੰ। ਜਦੋਂ ਮੁੰਡੇ ਇਕੱਠੇ ਹੋ ਗਏ ਕਾਂਸਟੇਬਲ ਸਾਰੇ, ਮਲੂਕੇ ਨੂੰ ਕਹਿੰਦੇ ਲੈ ਕੱਢ ਗਾਲ ਹੁਣ, ਫਿਰ ਚੱਲ ਦੇਖਦੇ ਹਾਂ। ਫਿਰ ਮੈਨੂੰ ਕਰ ਲਿਆ ਸੀ ਕਹਿੰਦੇ ਨੇ ਨੇ ਐਤਵਾਰ ਕਰ ਲੈਣ ਕਰਨਾ ਨਹੀਂ ਸੀ ਨਾ ਪਿੱਛੇ, ਆਓ ਫਿਰ ਇਹ ਬੇਰੁਜ਼ਗਾਰ ਕੁੜੀਆਂ ਨਹੀਂ ਹੈਗੀਆਂ, ਇਹ ਬੇਰੁਜ਼ਗਾਰ ਮੁੰਡੇ ਨਹੀਂ ਹੈਗੀਆਂ, ਮਨੁੱਖੇ ਸਾਹਿਬ ਜਿਹੜੀਆਂ ਤੁਸੀਂ ਪੁੱਤਾਂ ਫੜ ਫੜ ਕੇ ਕੁੱਟਦਾ ਸੀ ਉਦੋਂ ਆਪਦੇ ਘਰ ਕਮਲਾਂ ਨਾਲ, ਇਹ ਅਣਖੀ ਨੌਜਵਾਨ ਨੇ ਪੰਜਾਬ ਦੇ ਹਰੇਕ ਨੂੰ ਗਾਲਾਂ ਕੱਢਦਾ, ਠੇਕਾ ਲੈ ਲਿਆ ਤੁਸੀਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, 100 ਸੁਨਿਆਰ ਦੀ ਇੱਕ ਲਹਾਰ ਦੀ, 100 ਦਿਨ ਚੋਰ ਦਾ 1 ਦਿਨ ਸਾਧ ਦਾ, ਆਓ ਭਾਈ ਜੇ ਦਿਨ ਉਹ ਨਹੀਂ ਰਹੇ ਦਿਨ ਇਹ ਵੀ ਲੈਣੇ। ਸੋ ਇਸ ਕਰਕੇ ਤੁਹਾਡੇ ਕੋਲ ਆਏ ਹਾਂ, ਮੈਂ ਵੀ MP ਹਾਂ ਜੀ, ਪ੍ਰੋਟੋਕਾਲ ਹੈ ਪੁਲਿਸ ਦਾ, ਡਿਸਿਪਲਨ ਹੈ, ਮੈਨੂੰ ਵੀ ਮੁੰਡੇ ਸਲੂਟ ਮਾਰਦੇ ਆ ਜਦੋਂ ਰਸਤੇ 'ਚ ਖੜ੍ਹੇ ਨੇ, ਤਾਂ ਮੈਂ ਹਰ ਸਲੂਟ ਦਾ ਜਵਾਬ ਦਿੰਦਾ ਜੀ, ਇਹ ਸਲੂਟ ਵੱਲ ਝਾਕਦੇ ਵੀ ਨਹੀਂ ਹੈਗੇ, ਉਹ ਵਿਚਾਰਾ ਸਲੂਟ ਮਾਰ ਕੇ ਖੜ੍ਹਾ ਰਹਿੰਦਾ, ਬਿਲਕੁਲ ਉਵੇਂ ਜਿਵੇਂ ਹੱਥ ਮਿਲਾਉਣ ਵਾਸਤੇ ਆਪਾਂ ਹੱਥ ਕੱਢੀ ਅਗਲਾ ਕੱਢੇ ਨਾ। ਇੱਕ ਵਾਰੀ ਮੈਂ ਰੈਲੀ 'ਚੋਂ ਨਿਕਲਿਆ, ਮੈਂ ਕਿਤੇ ਫੋਨ ਚੈੱਕ ਕਰਨ ਲੱਗ ਗਿਆ, ਕਿਸੇ ਮੁੰਡੇ ਨੇ ਸੂਟ ਮਾਰਿਆ ਆਪਣਾ ਪੁਲਿਸ ਵਾਲੇ, ਮੈਂ ਅੱਗੇ ਲੰਘਿਆ ਤਾਂ ਮੈਂ ਨਹੀਂ ਦੇਖ ਸਕਿਆ ਉਹਦੇ ਕਰੀ, ਉਹ ਮੈਨੂੰ ਡਰਾਈਵਰ ਮੁੰਡੇ ਨੇ ਕਿਹਾ ਬਾਈ ਜੀ ਉਹਨਾਂ ਨੇ ਸੂਟ ਮਾਰਿਆ ਸੀ ਪਿੱਛੇ, ਤੁਸੀਂ ਤੁਹਾਡੇ ਫੋਨ 'ਤੇ ਲੱਗੇ ਸੀ। ਮੈਂ ਗੱਡੀ ਰੁਕਵਾਈ, ਮੈਂ ਆਪ ਉੱਤਰ ਕੋਲ ਮੁੰਡੇ ਕੋਲ ਗਿਆ, ਮੈਂ ਉਹਨੂੰ ਕਿਹਾ ਸੂਟ ਮਾਰਨਾ ਭੁੱਲ ਗਿਆ, ਸੋਰੀ, ਮੈਂ ਤੈਨੂੰ ਸੂਟ ਮਾਰ ਲਿਆ, ਕੁਛ ਘਟਦਾ ਹੀ ਇਸ ਜਦੇ ਇਹਦਾ ਵਿਚਾਰੇ ਰੱਖੇ ਨੇ ਲੋਕਾਂ ਨੂੰ ਕਟਵਾਉਣ ਵਾਸਤੇ, ਜਦੋਂ ਕੋਈ ਰੌਲਾ ਪੈਂਦਾ ਸਸਪੈਂਡ ਇਹ ਹੋ ਜਾਂਦੇ ਨੇ, ਆਰਡਰ ਦੇ ਨਾਲੇ ਵੱਜ ਜਾਂਦੇ ਨੇ, ਬਲੀ ਦੇ ਬੱਕਰੇ ਬਣਾਏ ਹੋਏ ਨੇ ਸਾਰੇ। ਆਮ ਆਦਮੀ ਪਾਰਟੀ ਵੱਲੋਂ ਅਸੀਂ ਕਹਿੰਦੇ ਕਿ ਇਹਨਾਂ ਦੀ ਵੀ ਡਿਊਟੀ ਦਾ ਕੋਈ ਟਾਈਮ ਕਰਾਂਗੇ, 10 ਘੰਟੇ 12 ਘੰਟੇ, ਉਹ ਬਾਅਦ ਘਰੇ ਜਾਣਾ ਹੁੰਦਾ ਯਾਰ, ਬੱਚਿਆਂ ਦੇ ਬਰਥਡੇ ਚੋਰੀਆਂ ਮਨਾਉਂਦੇ ਨੇ, ਕੋਈ ਛੁੱਟੀ ਨਹੀਂ ਨਾ 26 ਜਨਵਰੀ ਦੀ ਨਾ 15 ਅਗਸਤ ਦੀ ਨਾ ਐਤਵਾਰ ਦੀ ਨਾ ਦਿਵਾਲੀ ਦੀ ਨਾ ਦੁਸਹਿਰੇ ਦੀ, ਇਹ ਵੀ ਆਪਣੀ ਨੇ, ਪੁਲਿਸ ਰਿਫੋਰਮ ਦੇ ਵਿੱਚ ਇਹ ਵੀ ਰੱਖਾਂਗੇ। ਬਾਹਰਲੇ ਮੁਲਕਾਂ 'ਚ ਵੀ ਪੁਲਿਸ ਹੈਗੀ ਹੈ, ਜੇ 10 ਘੰਟਿਆਂ ਤੋਂ 12 ਘੰਟਿਆਂ ਤੋਂ ਬਾਅਦ ਕੰਮ ਕਰਦੇ ਨੇ, ਐਕਸਟਰਾ ਪੈਸੇ ਮਿਲਦੇ ਨੇ, ਓਵਰ ਟਾਈਮ ਮਿਲਦਾ, ਫਿਰ ਖੁਸ਼ ਹੋ, ਸਾਰਿਆਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਰੱਖੇ ਵਿਚਾਰੇ 500-500 ਹਜ਼ਾਰ ਰੁਪਏ ਮਹੀਨੇ 'ਤੇ, ਤਲਵਾਰ ਲਟਕਦੀ ਹੈ, ਪਤਾ ਨਹੀਂ ਕਦੋਂ ਕੱਢ ਦੇਣਗੇ। ਇਹ ਕਹਿੰਦੇ ਸੀ ਲੈਪਟਾਪ ਦੇਵਾਂਗੇ ਸਾਰਿਆਂ ਨੂੰ, ਆ ਗਏ, ਇਹ ਕਹਿੰਦੇ ਸੀ 1000 ਰੁਪਏ ਭੱਤਾ ਲਿਆ ਕਰਾਂਗੇ, ਬੇਰੁਜ਼ਗਾਰੀ ਮਿਲ ਗਿਆ, ਇਹਨਾਂ ਕੋਲ ਕੱਖ ਨਹੀਂ ਹੈਗਾ। ਹੁਣ ਕਹਿੰਦੇ ਪ੍ਰਚਾਰ ਕਰਾਂਗੇ ਅਸੀਂ, ਕਹਿੰਦੇ ਬਾਪ ਤਾਸ਼ ਵੰਡਾਂਗੇ ਤਾਸ਼, ਕਹਿੰਦੇ ਲੋਕ ਬੈਠੇ ਨੇ ਸੱਥਾਂ 'ਚ, 4-4 ਟੋਲੀਆਂ ਬੈਠੀਆਂ ਖੇਡੀ ਜਾਂਦੀਆਂ ਨੇ, 5-5 10-10 ਜਣੇ ਪੇਟਿੰਗ ਲਿਸਟ 'ਚ ਬੈਠੇ ਨੇ, ਵੀ ਇਹ ਉੱਠੂ ਤਾਂ ਮੈਂ ਲੱਗੂ, ਵੀ ਆਪਾਂ ਤਾਸ਼ ਬਣਾ ਲਓ ਇੱਕ,
ਉਹ ਚ ਆਪਣੇ ਸਾਰੇ ਲੀਡਰ ਦੀ ਫੋਟੋ ਲਾ ਦੋ, ਉਹ ਚ ਪ੍ਰਚਾਰ ਹੋ ਜਾਊਗਾ। ਬਾਦਲ ਤਾਂ ਛਾਊਗੀ ਉਹ ਤੁਹਾਡੇ ਕੋਲ, ਚਾਰੇ ਚੱਕਿਆਂ ਦੀ ਫੋਟੋ ਉਹ ਪ੍ਰਕਾਸ਼ ਸਿੰਘ ਬਾਦਲ ਦੀ, ਚਾਰੇ ਪਾਤਸ਼ਾਹ ਦੇ ਸੁਖਬੀਰ ਬਾਦਲ ਦੀ। ਬੇਗਮ ਬਾਰੇ ਕੋਈ ਰੌਲਾ ਹੈ ਹੀ ਨਹੀਂ, ਸਾਰੇ ਜਾਣਦੇ ਹੀ ਹੋ, ਰੌਲਾ ਬੋਲਿਆ ਦਾ ਚੱਲ ਰਿਹਾ। ਭੂੰਦੜ ਕਹਿੰਦਾ ਸਭ ਤੋਂ ਵੱਡਾ ਗੋਲਾ ਮੈਂ ਹਾਂ, ਕਿੰਗ ਸਰ ਕਹਿੰਦਾ ਮੈਥੋਂ ਵੱਡਾ ਗੁਲਾਮ ਹੋ ਹੀ ਨਹੀਂ ਸਕਦਾ। ਚੱਲੋ ਮਾਰਿਆ ਕਹਿੰਦਾ ਮੈਨੂੰ ਕਿੱਧਰ ਕੱਢੋਗੇ, ਤੇ ਇਹ ਤਾਂ ਫੈਸਲਾ ਹੋ ਜਾਊਗਾ। ਬਾਕੀ ਆ ਤੁਹਾਡੇ ਭਾਈ ਮੱਖਣ ਹੋ ਰਹੀ ਆ, ਰੋਜੀ ਬਰਕੰਦੀ ਮੌਨੀ ਮਾਨ, ਇਹ ਸਾਰੇ ਦੁਖੀ ਦਿੱਤੀ। ਕੌਣ ਪੁੱਛਦਾ ਮੇਲੇ 'ਚ ਮਰੂਦਾਂ ਨੂੰ ਉੱਥੇ? ਤਾਸ਼ ਵੰਡਣ ਤੋਂ ਪਹਿਲਾਂ ਦੱਸਣਾ ਪਿਆ ਕਰੂ ਇੱਕ ਪੱਤਾ ਘਾਟਾ ਜੀ ਰਾਮੂ ਵਾਲੀ ਆ ਯੂਪੀ ਚਲੇ ਗਿਆ। ਤਾਸ਼ ਵੰਡਣ ਤੋਂ ਬਾਅਦ ਫੇਰ ਆਉਣਾ ਪਿਆ ਕਰੂ, ਬੰਦਾ ਕੋਈ ਭੋਲੇ ਜਾ ਤਾਸ਼ ਖਾਇਟ ਲਾਓ, ਪੱਤੇ ਜੁੜੇ ਹੋਏ ਨੇ, ਚਾਰੇ ਤੋਤੇ ਮੇਰੇ ਕੋਲ ਆ ਗਏ, ਮੈਂ ਕੀ ਕਰੂੰਗਾ ਇਹਨਾਂ ਦਾ ਕਿਸੇ ਕੰਮ ਦੇ। ਉਹ ਦੂਜਾ ਕਹੂ ਤੂੰ ਤੋਤਿਆਂ ਨੂੰ ਕਰਨਾ ਕਰਦੇ ਹੋਏ ਤਾਂ ਜਿਗਲਾ ਮੇਰਾ ਹੋਏ, ਦੋ ਭੂੰਦੜ ਤੇ ਦੋ ਟੀਮ ਸੇ ਲਈ ਬੈਠਾ, ਨਾ ਜਿੱਤਣ ਨਾ ਜਿੱਤਣ ਦੇ ਕਿਸੇ ਦੇ। ਪਹਿਲਾਂ ਤਾਇਆ ਹੱਸੀ ਜਾਂਦਾ ਉਹ ਪੁੱਛਾ ਕਿਆ ਤੇ ਦੇਖਦੇ, ਤਾਇਆ ਹੱਸੀ ਜਾਂਦਾ ਮਿਲਿਆ ਤਾਏ ਕੋਲ ਜਗੀਰ ਕੌਰ ਆਵੇ। ਚਲੋ ਸ਼ੁਕਰ ਹੈ ਮੇਰੇ ਬਹਾਨੇ ਸਹੀ, ਪਰਮਾਤਮਾ ਦਾ ਸ਼ੁਕਰ ਹੈ ਤੁਹਾਡੇ ਮੂੰਹਾਂ ਤੇ ਤੁਹਾਡੇ ਚਿਹਰੇ ਤੇ ਹਾਸਾ ਪਾਇਆ, ਤੇ ਸਰਕਾਰਾਂ ਨੇ ਸਾਡੇ ਹਾਸੇ ਖੋਲੇ, ਵੀਰੋ ਹੱਸਣ ਜੋਗੇ ਛੱਡੇ ਨੇ, ਸੱਥਾਂ ਚ ਰੌਣ ਪਾਉਂਦੀਆਂ, ਚੁੱਲ੍ਹਿਆਂ ਜਵਾਬਾਂ ਗੁੱਝੀਆਂ, 30-30 ਸਾਲ ਦੇ ਜਵਾਬਾਂ ਦੀਆਂ ਦਾੜੀਆਂ ਚਿੱਟੀ ਰੰਗ ਦੀਆਂ ਹੋ ਗਈਆਂ। ਚੇਤਾ ਚਿਖਾ ਸਮਾਨ ਬਾਣੀ 'ਚ ਲਿਖਿਆ ਵੀਰੋ। ਸੋ ਵੀਰੋ ਇਹਨਾਂ ਨੇ ਹੁਣ ਜੋ ਸੋਚਿਆ ਉਹ ਹੋਣਾ ਨਹੀਂ ਇਸ ਵਾਰ, ਕਿਉਂਕਿ ਲੋਕਾਂ ਨੇ ਕੁਛ ਹੋਰ ਸੋਚ ਰੱਖਿਆ। ਇਸ ਕਰਕੇ ਤੁਹਾਡੇ ਕੋਲ ਆਇਆ, ਇਕੱਠੇ ਰਹੋ। ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਬਿਲਕੁਲ ਸਾਡੇ ਵਰਗੇ ਨੇ, ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਸਾਡੇ ਬੱਚਿਆਂ ਦੇ ਭਵਿੱਖ ਬਾਰੇ ਸੋਚਦੇ ਨੇ, ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਸਾਡੇ ਚੁੱਲ੍ਹਿਆਂ ਦੀ ਅੱਗ ਬਾਰੇ ਸੋਚਦੇ ਨੇ, ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਸਾਡੇ ਬੁਢਾਪਿਆਂ ਬਾਰੇ ਸੋਚਦੇ ਨੇ, ਸਾਡੀ ਜਵਾਨੀ ਬਾਰੇ ਸੋਚਦੇ ਨੇ, ਸਾਡੇ ਬਚਪਨ ਬਾਰੇ ਸੋਚਦੇ ਨੇ, ਤਾਂ ਇੱਕ ਵਾਰੀ ਦੋਨਿਆਂ ਤੋਂ ਉੱਪਰ ਚੱਕ ਕੇ 2000 ਤਾੜੀ ਮਾਰ ਕੇ ਸਾਡੀ ਟੀਮ ਦਾ ਆ ਸਕਦਾ। ਵੀਰੋ ਬਹੁਤ ਹੋ ਗਿਆ, ਹੁਣ ਬਹੁਤ ਹੋ ਗਿਆ, ਸਬਰ ਦੇ ਪਿਆਲੇ ਭਰ ਗਏ, ਹੁਣ ਪਾਪ ਦੇ ਘੜੇ ਭਰ ਗਏ ਇਹਨਾਂ ਨੇ। ਉਹ ਸੁਖਬੀਰ ਵੱਲ ਤਾਂ ਯਕੀਨ ਨਾ ਕਰਿਓ, ਉਹ ਤਾਂ ਅਗਲੇ ਦਿਨ ਵੀ ਨਹੀਂ ਸੋਚਦਾ ਪਹਿਲੇ ਕੀ ਕਿਹਾ ਹੈ। ਲੋਕ ਸਭਾ ਚੋਣਾਂ ਵੇਲੇ ਸੁਖਬੀਰ ਸਿੰਘ ਬਾਦਲ ਨੂੰ ਪੱਤਰਕਾਰਾਂ ਨੇ ਪੁੱਛਿਆ ਪੰਜਾਬ 'ਚ ਕਿਵੇਂ ਸਥਿਤੀ ਰਹੂਗੀ ਅਕਾਲੀ ਦਲ ਦੀ, ਸੁਖਬੀਰ ਵੱਲ ਕਹਿੰਦਾ ਪੰਜਾਬ ਦੇ 14 ਸੀਟਾਂ ਜਿੱਤਾਂਗੇ। ਪੱਤਰਕਾਰ ਕਹਿੰਦੇ ਜੀ 13 ਹੀ ਨੇ, ਚਲ ਕੋਈ ਕਹਿੰਦੇ ਖਰੇ ਨੇ ਜਿੱਤਣਾ ਨਹੀਂ, ਉਹਨਾਂ ਨੇ 14 ਪੂਰੇ ਕਰਤੀ ਹੈ, ਇਹ ਸਾਡੇ ਨਸੀਜੇ ਬਣਾ ਰੱਖੇ ਆ ਤੁਸੀਂ। ਸੁਖਬੀਰ ਵੱਲ ਦੇ ਪਾਸ ਯਕੀਨ ਨਾ ਕਰੇ, ਸੁਖਬੀਰ ਵੱਲ ਦੇ ਭਾਸ਼ਣ 'ਚ ਕੱਖ ਨਹੀਂ ਹੁੰਦਾ, ਆਠੇ ਹੁੰਦੇ ਨੇ ਬਸ ਐਂ ਗੋਲ ਕੀਤੇ ਹੁੰਦੇ। ਤੁਸੀਂ ਗੋਲ ਕੱਪੇ ਸੁਣੇ ਹੋਣੇ, ਸੁਖਬੀਰ ਵੱਲ ਕੋਲੋਂ ਗੋਲ ਕੱਪ ਸੁਣੇ ਕਰੋ। ਹਾਂ ਮੈਂ ਕਵਿਤਾ ਸੁਣਾਉਣਾ ਉਹਦੇ ਬਾਰੇ ਦਾ ਭਾਸ਼ਣ, ਸੁਖਬੀਰ ਵੱਲ ਦਾ ਹੈ ਕਵਿਤਾ ਜੀ ਵੀ ਕੱਖ ਨਹੀਂ, ਉਹ 'ਚ ਵੀ ਆਠੇ ਹੁੰਦੇ ਬਸ। ਰਾਵੀ 'ਚੋਂ ਨਿਕਲੀਆਂ 3 ਨਹਿਰਾਂ, 2 ਸੁੱਕੀਆਂ 1 ਵਗਈ ਨਾ, ਲਹਿਰਾਂ ਮਤ ਕਿੰਨੀਆਂ ਸੁੱਕੀਆਂ ਨੇ ਯਾਰ, ਵਗੀ ਨਾ ਕਹਿ ਕੇ ਬਾਕੀ 2 ਬਚਿਆ ਦਿੱਤਾ ਬਸ। ਰਾਵੀ ਚੋਂ ਨਿਕਲੀਆਂ 3 ਨਹਿਰਾਂ, 2 ਸੁੱਕੀਆਂ 1 ਵਗਈ ਨਾ, ਜਿਹੜੀ ਵਗਈ ਨਾ ਉਹ ਚ ਨਹਾਉਣ ਗਏ 3 ਬੰਦੇ, 2 ਡੁੱਬ ਕੇ 1 ਲੱਭੀ ਨਾ, ਜਿਹੜਾ ਲੱਭੀ ਨਾ ਉਹਨੂੰ ਲੱਭੀਆਂ 3 ਗਾਵਾਂ, 2 ਫੰਦਰਾਂ 1 ਸੂਏ ਨਾ, ਜਿਹੜੀ ਸੂਏ ਨਾ ਉਹਨੇ ਦਿੱਤੇ 3 ਬੱਚੇ, ਲੈ ਨਾ ਕਹਿੰਦੇ ਸੂਏ ਨਾ, ਜਿਹੜੀ ਸੂਏ ਨਾ ਉਹਨੇ ਦਿੱਤੇ 3 ਬੱਚੇ, 2 ਲੰਗੜੇ 1 ਉੱਠੀ ਨਾ, ਜਿਹੜਾ ਉੱਠੀ ਨਾ ਉਹਦੀ ਕੀਮਤ 3 ਰੁਪਏ, 2 ਖੋਟੇ 1 ਚੱਲੀ ਨਾ, ਜਿਹੜਾ ਚੱਲੀ ਨਾ ਉਹਨੂੰ ਦੇਖਣਾ 3 ਸੁਨਿਆਰੇ 2 ਅੰਨੇ 1 ਨੂੰ ਦਿਸੀ ਨਾ, ਜਿਹਨੂੰ ਦਿਸੀ ਨਾ ਉਹਦੇ ਮਾਰੀਆਂ 3 ਮੁੱਖੀਆਂ, 2 ਖੁਸ਼ਗੀਆਂ 1 ਵੱਜੀ ਨਾ, ਲੈ ਆਹ ਪਾਸ ਆਉਂਦਾ ਸੁਖਬੀਰ ਬਾਦਲ ਦਾ ਭਾਲੋ ਵੀ ਭਾਲੋ। ਲੱਭੋ ਵੀ ਲੰਮੇ ਉੱਥੇ ਅਸੀਂ ਕਹਿੰਦੇ ਨੌਕਰੀ ਦੇ ਕੇ ਤਾਂ 4G ਦੇ ਕਨੈਕਸ਼ਨ ਦਿਓ, ਅਸੀਂ ਕਹਿੰਦੇ ਸਾਨੂੰ ਗਲੀਆਂ ਨਾਲੀਆਂ ਲੈ ਗਏ ਸਕੂਲ ਬਣਾ ਦੇ, ਕਹਿੰਦਾ ਪਾਣੀ ਤੇ ਬੱਸਾਂ ਚਲਾ, ਲੈ ਨੇੜੇ ਤੇੜੇ ਆ ਜਾ ਭਾਈ, ਧਰਤੀ ਦੇ ਨੇੜੇ ਆ ਜਾ, ਪਾਣੀ ਤੇ ਬੱਸਾਂ ਚਲਾਓ।